कृष्ण अवतार महाराज भगवान श्री कृष्ण जी का जीवन इतिहास लिखा भागवत पुराण के दसवें स्कंध अनुवाद किया है। और कलगीधर पातशाह जी कहते दसम कथा भगवत की पाखा करी बनाए अवर वासना नाहे प्रभु धर्म जुत कह जाए। खड़ग सिंह की एक कथा जो कृष्ण अवतार के अंतर है ये धर्म जुत का महाराज ने वर्णन किया है। जदों भगवान श्री कृष्ण जी ने कंस को मार दिता तो कंस का सौरा जरासंध फौजा लैके भगवान श्री कृष्ण जी ने युद्ध करने वास्ते आ गया और उसने बड़े भारी हमले श्री कृष्ण जी महाराज से किए। भगवान जी ने यादवों की सेना लै करके जरासंध का मुकाबला किया। हर बारी जरासंध हार जाता सी और फिर नवीं फौजा लैके महाराज नाल युद्ध करने वास्ते मैदाने जंग में आ जाता सी। पर महाराज श्री कृष्ण जी परमेश्वर की ओट आसरे नाल परमेश्वर के सहारे नाल हर बारी उसनू पछाड़ देंदे सन। सो ये जो कथा श्री दसम गुरु ग्रंथ साहब च खड़ग सिंह की आती है ये महाराज सच्चे पातशाह जी अपने कलगीधर महाराज के अनुभव प्रकाश विचों प्रगट हुई है। और सतगुरां ने स्वतंत्र ये रचना श्री मद भागवत पुराण तो भी विलक्षण ये रचना रची है, क्योंकि जो श्री मद भागवत पुराण के अंदर दसवें स्कंध विच युद्ध का वर्णन है पर इतना विस्तार नाल नहीं है जितना श्री कलगीधर जी ने किया है, क्योंकि महाराज नूं धर्म युद्ध का चाह है अवर वासना नहीं है। केवल तो केवल धर्म युद्ध की चाहना करके सतगुरु जी विस्तार करी जाते हैं और ये एक महान योधे का वर्णन कर रहे हैं जिसका नाम खड़ग सिंह है। ये खड़ग सिंह का युद्ध विशेष करके कलगीधर पातशाह जी अपने सिंघां नूं नितनेम च भी पढ़ाया करते सन और इनू पढ़ के बड़े बड़े सूरमे सिंह कले कले ने सवा सवा लख का मुकाबला चमकौर की गढ़ी च किया है। ऐसी बाणी है सतगुरां की जिसनों पढ़ के कायरां विच भी बहादुरी का संचार सूरबीरता का संचार होंदा है। सो आओ हुण महाराज कलगीधर जी खड़ग सिंह युद्ध का वर्णन करन लगे। अत दा अर्थ है हुण सो आओ सरवण करिए प्यार नाल सारी संगत आखिए सतनाम श्री सतनाम श्री वाहेगुरु जी वाहेगुरु जी। अथ खड़ग सिंह युद्ध कथनम अथ दा भाव है हुण खड़ग सिंह दा युद्ध कथन करदे हां दोहरा दोहरे विच दोहरे छंद विच आरंभता करदे सतगुरु जी। भूपत को मित्र एक जरासंध दा एक मित्र सीगा राजे जरासंध दा खड़ग सिंह तेहे नाम ओहदा नाम खड़ग सिंह सी समुद्र बहो ओ समुद्र दे विच तरन वाला महारथी बल धाम जिवें समुद्र दे विच तारू तरदे हन ओ युद्ध दे समुद्र च तरन वाला महारथी निहंग महाबली सी। निहंग दा मतलब भी है समुद्र दे विच जो सब तो बली हुंदा है। इत्थे पैरे समर समुद्र बो भाई साहब नंद लाल जी ने कलगीधर पातशाह बारे बचन लिखे बबैरे तहार दमिंदा निहंग के श्री गुरु गोबिंद सिंह साहब जी महाराज जंग दे समुद्र दे निहंग मगर मच्छ दी तरह हन भाव किसे नूं भी युद्ध दे विच सामने नहीं अड़न दिंदे। इसे तरह श्री महाराज कलगीधर जी लिखते हैं कि खड़ग सिंह भी महारथी सीगा एक रथी हुंदा एक महारथी आत रथी। इस तरह महाराज खड़ग सिंह का जिक्र करते कि बहुत बड़ा बली जोधा सी बल धाम सी बल दा घर सी सुनत होया अत मन विखै वो बड़े क्रोध विच आके चार भूप तेहे साथ चार योधियां नूं नाल लै के राजियां नूं युद्ध करन हर सिंह चलियो भगवान श्री कृष्ण जी नाल युद्ध करन लई आ गया अमित सैन लै साथ बहुत सारी सेना नाल लै के चलिया तपै खड़ग सिंह बर सिंह ओहदे नाम इक दा आप खड़ग सिंह चलिया दूजा बार सिंह ओने नाल ले लिया और नरिप गवन सिंह बार और तीजा ओने गवन सिंह राजे नु नाल लिया धर्म सिंह भव सिंह और नाल धर्म सिंह ते भव सिंह जोधे ले हन बलवंत युद्ध कर बड़े बली युद्ध करन वाले सूर में हन सारे रथ अनेक संग लिए बहुत सारे रथ नाल ले ले हन बट बहु बाजत सज्जत और बड़े बाजे गाजे बजा के ते शस्त्र धारी योधियां नु नाल लेके
ਦਸ ਹਜ਼ਾਰ ਗਜ ਮਤ ਦਸ ਹਜ਼ਾਰ ਮਸਤ ਹਾਥੀ ਨਾਲ ਲਏ ਹਨ ਚੱਲੇ ਘਨੀਅਰ ਜਿਮ ਗੱਜਤ ਜਿਵੇਂ ਬੱਦਲ ਗਰਜਦਾ ਹੈ ਇਹ ਤਾਂ ਹਾਥੀ ਚੰਗਾੜ ਤੇ ਚੱਲੇ ਜਿਵੇਂ ਕਾਲੇ ਬੱਦਲ ਉੱਡਦੇ ਤਾਂ ਹਾਥੀ ਆ ਰਹੇ ਹਨ ਝੰਡਿਆਂ ਵਾਲੇ ਮਿਲ ਘੇਰ ਲਿਓ ਤਿੰਨ ਕੋ ਤਿੰਨੋ ਉਹਨਾਂ ਨੇ ਆ ਕੇ ਯੋਧਿਆਂ ਨੇ ਮੈਦਾਨੇ ਜੰਗ ਵਿੱਚ ਘੇਰਾ ਪਾ ਲਿਆ ਉਹ ਕਬ ਸ਼ਿਆਮ ਜਸ ਲਿਖ ਲਿਓ ਸ੍ਰੀ ਕਲਗੀ ਧਰ ਮਹਾਰਾਜ ਦਾ ਨਾਮ ਕਵੀ ਸ਼ਿਆਮ ਹੈ ਕਿਉਂਕਿ ਮਾਤਾ ਗੁਜਰੀ ਜੀ ਸ਼ਿਆਮ ਜੀ ਕਰਕੇ ਬੁਲਾਉਂਦੇ ਸਨ ਸੋ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਇਹ ਜਸ ਲਿਖਦੇ ਹਨ ਕਥਾ ਲਿਖਦੇ ਹਨ ਜਿਵੇਂ ਬਰਸਾਤ ਦੀ ਰੁੱਤ ਵਿੱਚ ਸਾਵਣ ਦੀ ਰੁੱਤ ਵਿੱਚ ਕਾਲੇ ਬੱਦਲ ਆਉਂਦੇ ਹਨ ਹੋਰ ਮਨੋ ਨਰ ਬੋਲਿਓ ਇਸ ਤਰ੍ਹਾਂ ਉਹਨੇ ਆਵਾਜ਼ ਕੱਢੀ ਹੈ ਜਿਵੇਂ ਬੱਦਲ ਗਰਜਦੇ ਹਨ ਜਾਦਵ ਕੀ ਸੈਨਾ ਹੋਤੇ ਜਾਦਵ ਦੀ ਸੈਨਾ ਜਿਹੜੀ ਭਗਵਾਨ ਕ੍ਰਿਸ਼ਨ ਜੀ ਦੀ ਸੈਨਾ ਸੀ ਨਿਕਸ਼ੇ ਭੂਪ ਸੋ ਚਾਰ ਉਹਦੇ ਵਿੱਚੋਂ ਚਾਰ ਯੋਧੇ ਨਿਕਲੇ ਹਨ ਨਾਮ ਸਮਰ ਸਿੰਘ ਵੀਰ ਸਿੰਘ ਇੱਕ ਦਾ ਨਾਮ ਸਰਤ ਸਿੰਘ ਹੈ ਇੱਕ ਦਾ ਨਾਮ ਵੀਰ ਸਿੰਘ ਹੈ ਸਿੰਘ ਸਿੰਘ ਸਾਰ ਇੱਕ ਦਾ ਨਾਮ ਮਹਾਂ ਸਿੰਘ ਹੈ ਇੱਕ ਦਾ ਨਾਮ ਸਾਰ ਸਿੰਘ ਹੈ ਸਿੰਘ ਕੇ ਸੰਗ ਨਿਰਪ ਖੜਗ ਸਿੰਘ ਦੇ ਨਾਲ ਜਿਹੜੇ ਯੋਧੇ ਹਨ ਚਾਰ ਚਾਰ ਮਤਵੰਤ ਬੜੇ ਬੜੇ ਸੁੰਦਰ ਮਤਵੰਤ ਸਿਆਣੇ ਚਾਰ ਯੋਧੇ ਹਨ ਹੋਰ ਚੱਲੇ ਮਨੋ ਮਹਾਰਾਜ ਦਸਵੇਂ ਪਾਤਸ਼ਾਹ ਜੀ ਕਹਿੰਦੇ ਉਹ ਭਗਵਾਨ ਕ੍ਰਿਸ਼ਨ ਜੀ ਦੇ ਵੱਲ ਚੱਲੇ ਹਨ ਇਨਕੋ ਅੰਤ ਮੰਨ ਲਓ ਇਹਨਾਂ ਦਾ ਅੰਤ ਹੀ ਆ ਗਿਆ ਹੈ ਸਰਸ ਮਹਾ ਔ ਸਾਰ ਬੁਨ ਸਰਸ ਸਿੰਘ ਤੇ ਸਾਰ ਸਿੰਘ ਵੀਰ ਸਿੰਘ ਇਹ ਚਾਰ ਵੀਰ ਸਿੰਘ ਚਾਰ ਹਨ ਯੋਧੇ ਜਾਦਵ ਸੈਨਾ ਕਿਤੇ ਤਬੈ ਜਾਦਵ ਦੀ ਸੈਨਾ ਵਿੱਚੋਂ ਨਿਕਸੇ ਅਤ ਬਲ ਧਾਰ ਯੋਧੇ ਨਿਕਲੇ ਹਨ ਬਲੀ ਯੋਧੇ ਚਾਰ ਹਰ ਕੇ ਦਿਸ ਕੇ ਚਤੁਰ ਨਿਰਪ ਭਗਵਾਨ ਸ੍ਰੀ ਕ੍ਰਿਸ਼ਨ ਜੀ ਦੇ ਵੱਲੋਂ ਚਾਰ ਯੋਧੇ ਜਿਹੜੇ ਆਏ ਹਨ ਹਲੀਨੇ ਮਾਰ ਉਹਨਾਂ ਨੇ ਮਾਰ ਲਏ ਹਨ ਖੜਗ ਸਿੰਘ ਅਤ ਕੋਪ ਕਰ ਖੜਗ ਸਿੰਘ ਨੇ ਗੁੱਸੇ ਚ ਆ ਕਰਕੇ ਇਹਨਾਂ ਨੂੰ ਮਾਰ ਦਿੱਤਾ ਹੈ ਸ੍ਰੀ ਹਰ ਔਰ ਤੇ ਔਰ ਨਰੇਸ਼ ਭਗਵਾਨ ਸ੍ਰੀ ਕ੍ਰਿਸ਼ਨ ਜੀ ਵੱਲੋਂ ਫਿਰ ਹੋਰ ਯੋਧੇ ਆਏ ਹਨ ਰਾਜੇ ਤਿੰਨ ਸੰਘ ਮਹਾ ਦਲ ਲੀਨੋ ਬੜਾ ਭਾਰੀ ਦਲ ਲੈ ਕੇ ਤੁਰ ਪਏ ਹਨ ਸੂਰਤ ਸਿੰਘ ਸੰਪੂਰਨ ਸਿੰਘ ਉਹਨਾਂ ਦੇ ਨਾਮ ਮਹਾਰਾਜ ਕਲਗੀਧਰ ਜੀ ਲਿਖਦੇ ਭਾਈ ਸੂਰਤ ਸਿੰਘ ਸੰਪੂਰਨ ਸਿੰਘ ਬਰ ਸਿੰਘ ਸੋ ਕੋਪ ਪ੍ਰਵੀਨੋ ਔਰ ਬਰ ਸਿੰਘ ਬੜੇ ਗੁੱਸੇ ਨਾਲ ਚੱਲਿਆ ਹੈ ਮਤ ਸਿੰਘ ਸਜਿਓ ਤਨ ਕੋਚ ਔਰ ਮਤ ਸਿੰਘ ਨੇ ਆਪਣੇ ਸਰੀਰ ਦੇ ਉੱਤੇ ਕੋਚ ਜਰਾ ਬਖਤਰ ਪਹਿਨ ਲਈ ਹੈ ਕੋਚ ਪਹਿਨ ਲਈ ਹੈ ਇਹ ਸਾਰੇ ਸ਼ਸਤਰ ਅਸਤਰ ਚਲਾਉਣ ਚ ਬੜੇ ਪ੍ਰਵੀਨ ਸਿਆਣੇ ਯੋਧੇ ਹਨ ਸ੍ਰੀ ਖੜਗੇਸ਼ ਕੇ ਸੰਗ ਇਹਨਾਂ ਨੇ ਜਾ ਕੇ ਸ੍ਰੀ ਖੜਗ ਸਿੰਘ ਦੇ ਨਾਲ ਚਾਰ ਹੀ ਭੂਪਨ ਆਹਵ ਕੀਨ ਚਾਰੇ ਯੋਧਿਆਂ ਨੇ ਯੁੱਧ ਸ਼ੁਰੂ ਕਰ ਦਿੱਤਾ ਹੈ ਜੰਗ ਕਰਨਾ ਸ਼ੁਰੂ ਕੀਤਾ ਹੈ ਇਤ ਚਾਰੋ ਭੂਪਤ ਲੜੇ ਇਧਰ ਚਾਰੇ ਰਾਜੇ ਲੜ ਰਹੇ ਖੜਗ ਸਿੰਘ ਨਾਲ ਖੜਗ ਸਿੰਘ ਕੇ ਸੰਗ ਖੜਗ ਸਿੰਘ ਦੇ ਨਾਲ ਲੜ ਰਹੇ ਹਨ ਚਾਰੇ ਯੋਧੇ ਉਧਰ ਦੋਵਾਂ ਪਾਸਿਆਂ ਦੀ ਚਤੁਰੰਗਨੀ ਸੈਨਾ ਆਪਸ ਚ ਲੜ ਰਹੀ ਹੈ ਰਥੀ ਸੰਗ ਰਥੀ ਮਹਾਰਥੀ ਸੰਗ ਮਹਾਰਥੀ ਰਥੀਆਂ ਦੇ ਨਾਲ ਰਥੀ ਲੜ ਰਹੇ ਨੇ ਮਹਾਰਥੀਆਂ ਦੇ ਨਾਲ ਮਹਾਰਥੀ ਲੜ ਰਹੇ ਨੇ ਸਵਾਰ ਸਿਓ ਸਵਾਰ ਅਤ ਕੋਪ ਕਹਿ ਕਹਿ ਮਨ ਮੈਂ ਔਰ ਘੋੜ ਸਵਾਰਾਂ ਦੇ ਨਾਲ ਲੜ ਰਹੇ ਨੇ ਬੜੇ ਗੁੱਸੇ ਚ ਆ ਕੇ ਪੈਦਲ ਸਿਓ ਪੈਦਲ ਲੜਤ ਭਏ ਰਨ ਵੀ ਔਰ ਪੈਦਲ ਨਾਲ ਪੈਦਲ ਯੋਧੇ ਲੜ ਰਹੇ ਨੇ ਜੰਗ ਦੇ ਮੈਦਾਨ ਵਿੱਚ ਯੁੱਧ ਹੀ ਮੈਂ ਰਾਖਿਓ ਮਨ ਰਾਖਿਓ ਨਾ ਗ੍ਰਹਿਣ ਮੈਂ ਉਹਨਾਂ ਨੇ ਯੁੱਧ ਵਿੱਚ ਹੀ ਆਪਣਾ ਮਨ ਟਿਕਾ ਲਿਆ ਹੈ ਘਰਾਂ ਦਾ ਮੋਹ ਤਿਆਗ ਦਿੱਤਾ ਹੈ ਸੈਤੀ ਜਮ ਧਾਰ ਤਰਵਰ ਘਨੀ ਸਿਆਮ ਕਹੈ ਮਹਾਰਾਜ ਦਸਵੇਂ ਪਾਤਸ਼ਾਹ ਜੀ ਕਹਿੰਦੇ ਸੈਤੀਆਂ ਬਰਛੀਆਂ ਚੱਲ ਰਹੀਆਂ ਨੇ ਜਮਦਾੜਾਂ ਚੱਲ ਰਹੀਆਂ ਨੇ ਤਲਵਾਰਾਂ ਚੱਲ ਰਹੀਆਂ ਨੇ ਤ੍ਰਿਸ਼ੂਲ ਬਾਣ ਚਲੇ ਤਾਹੀ ਛਿਨ ਮੈਂ ਮੂਸਲੀਆਂ ਚੱਲ ਰਹੀਆਂ ਨੇ ਤਰਸੂਲ ਚੱਲ ਰਹੇ ਨੇ ਬਾਣ ਤੀਰ ਚੱਲ ਰਹੇ ਨੇ ਉਸ ਸਮੇਂ ਦੰਤਨ ਸਿਓ ਦੰਤੀ ਪੈ ਭਜੰਤਰਨ ਸਿਓ ਭਜੰਤਰੀ ਲੜੇ ਹਾਥੀਆਂ ਦੇ ਬੈਠਣ ਵਾਲੇ ਦੰਤਨ ਦੰਤੀ ਹਾਥੀਆਂ ਵਾਲਿਆਂ ਨਾਲ ਲੜ ਰਹੇ ਹਨ ਤੇ ਵਾਜੇ ਵਜਾਉਣ ਵਾਲੇ ਬਜੰਤਰੀ ਵਾਜੇ ਵਜਾਉਣ ਵਾਲਿਆਂ ਨਾਲ ਲੜ ਰਹੇ ਨਗਾਰਚੀ ਨਗਾਰਚੀਆਂ ਨਾਲ ਲੜ ਰਹੇ ਹਨ ਚਾਰਨ ਸਿਓ ਚਾਰੋ ਚਾਰਨ ਸਿਓ ਚਾਰਨ ਫਿਰਿਓ ਹੈ ਤਾਹੀ ਰਨ ਮੈਂ ਔਰ ਜਿਹੜੇ ਚਾਰਨ ਭੱਟ ਜਸ ਗਾਉਣ ਵਾਲੇ ਯੋਧੇ ਹਨ ਉਹ ਵੀ ਉੱਥੇ ਇੱਕ ਦੂਜੀ ਨਾਲ ਲੜ ਰਹੇ ਹਨ ਬਹਰੋ ਸਰ ਸਿੰਘ ਹੱਦਿਓ ਰਿਸ਼ਭ ਕੈ ਫਿਰ ਸਰ ਸਿੰਘ ਗੁੱਸੇ ਚ ਆ ਕੇ ਮਾਰ ਦਿੱਤਾ ਮਹਾਂ ਸਿੰਘ ਹੈ ਮਾਰ ਲਇਓ ਜਬ ਹੀ ਔਰ ਮਹਾਂ ਸਿੰਘ ਨੂੰ ਵੀ ਜਦੋਂ ਮਾਰ ਲਿਆ ਸੂਰਤ ਸਿੰਘ ਸੰਪੂਰਨ ਸਿੰਘ ਫਿਰ ਸੂਰਤ ਸਿੰਘ ਅਤੇ ਸੰਪੂਰਨ ਸਿੰਘ ਨੂੰ ਵੀ ਮਾਰ ਲਿਆ ਸੁੰਦਰ ਸਿੰਘ ਹਨਿਓ ਤਬ ਹੀ ਔਰ ਸੁੰਦਰ ਸਿੰਘ ਵੀ ਮਾਰਿਆ ਗਿਆ ਸ੍ਰੀ ਮਤ ਸਿੰਘ ਕੋ ਸੀਸ ਕੱਟਿਓ ਔਰ ਸ੍ਰੀ ਮਤ ਸਿੰਘ ਦਾ ਸੀਸ ਕੱਟ ਦਿੱਤਾ ਮੈਦਾਨੇ ਜੰਗ ਵਿੱਚ
ਜਦੋਂ ਇਸ ਤਰ੍ਹਾਂ ਆਪਣੇ ਯੋਧੇ ਮਾਰੇ ਗਏ ਤੇ ਜਾਦੂਆਂ ਦੀ ਸੈਨਾ ਕੁਝ ਦੱਬ ਗਈ ਹੈ, ਡਰ ਗਈ ਹੈ, ਭੈਭੀਤ ਹੋ ਗਈ ਹੈ ਖੜਗ ਸਿੰਘ ਤੋਂ। ਉਸ ਵੇਲੇ ਆਕਾਸ਼ ਦੇ ਵਿੱਚ ਜਿਹੜੇ ਕਿੰਨਰ ਹਨ ਖੜਗ ਸਿੰਘ ਦੀ ਉਸਤਤ ਕਰ ਰਹੇ ਹਨ, ਕਹਿੰਦੇ ਧੰਨ ਹੈ ਖੜਗ ਸਿੰਘ ਏਡੇ ਏਡੇ ਯੋਧਿਆਂ ਨੂੰ ਮਾਰ ਮਾਰ ਸੁੱਟੀ ਜਾਂਦਾ ਹੈ। ਰਾਜੇ ਨੂੰ ਮਾਰ ਦਿੱਤਾ ਸਿੰਘ ਬਲ ਧਾਮ ਖੜਗ ਸਿੰਘ ਮਹਾਬਲੀ ਨੇ ਔਰ ਤਿੰਨ ਰਾਜੇ ਸੰਗਰਾਮ ਉਹ ਯੁੱਧ ਵਿੱਚ ਆ ਗਏ ਸੰਗਰਾਮ ਕਰਨ ਲਈ। ਕਰਨ ਸਿੰਘ ਪੁੰਨ ਅਰਨ ਸੀ, ਇੱਕ ਦਾ ਨਾਮ ਸੀ ਕਰਨ ਸਿੰਘ, ਇੱਕ ਦਾ ਨਾਮ ਸੀ ਅਰਨ ਸਿੰਘ। ਸਿੰਘ ਵਰਨ ਸੋ ਕੁਮਾਰ ਔਰ ਵਰਨ ਸਿੰਘ ਕੁਮਾਰ ਅਵਸਥਾ ਚੜ੍ਹਦੀ ਉਮਰ ਦਾ ਯੋਧਾ ਹੈ। ਸਿੰਘ ਰੂਪ ਰਨ ਰਹੇ ਇਧਰੋਂ ਖੜਗ ਸਿੰਘ ਦਾ ਤਿੰਨਾਂ ਦੇ ਸਾਹਮਣੇ ਮੈਦਾਨੇ ਜੰਗ ਚ ਪੈਰ ਅੜਾ ਕੇ ਖੜਾ ਹੈ। ਤਿੰਨੋ ਸੰਘਾ ਤਿੰਨਾਂ ਨੂੰ ਮਾਰ ਸੁੱਟਿਆ ਹੈ ਖੜਗ ਸਿੰਘ ਨੇ। ਮਾਰ ਕੇ ਭੂਪ ਬੜੇ ਰਨ ਮੈਂ ਔਰ ਬੜੇ ਬੜੇ ਯੋਧੇ ਮਾਰ ਕੇ ਮੈਦਾਨੇ ਜੰਗ ਵਿੱਚ ਉੱਥੇ ਜਾ ਕੇ ਧਨੁਸ਼ ਬਾਣ ਪਕੜਿਆ ਹੈ। ਛਤਰਨ ਕੇ ਵੈਰੀਆਂ ਦੇ ਸਿਰ ਕੱਟ ਕੱਟ ਸੁੱਟੀ ਜਾਂਦਾ, ਤੀਰਾਂ ਨਾਲ ਹੀ ਉਡਾਈ ਜਾਂਦਾ। ਅਤਰਨ ਲੈ ਪੁਨ ਯੁੱਧ ਕੀਓ ਔਰ ਫਿਰ ਅਸਤਰ ਜਿਹੜੇ ਦੂਰੋਂ ਚਲਾਣ ਵਾਲੇ ਹਨ ਉਹ ਚਲਾ ਕੇ ਯੁੱਧ ਕਰਦਾ ਹੈ। ਜਿਮ ਰਾਵਣ ਸੈਨ ਹਤੀ ਨ੍ਰਿਪ ਰਾਘਵ ਜਿਵੇਂ ਸ੍ਰੀ ਰਾਮ ਚੰਦਰ ਜੀ ਮਹਾਰਾਜ ਨੇ ਲੰਕਾ ਚ ਰਾਵਣ ਦੀ ਸੈਨਾ ਮਾਰਨਾ ਕੀਤੀ ਸੀ ਦਲ ਮਾਰ ਬਿਦਾਰ ਦਿਓ, ਇਸ ਤਰ੍ਹਾਂ ਖੜਗ ਸਿੰਘ ਜਾਦੂਆਂ ਦੀ ਸੈਨਾ ਨੂੰ ਮਾਰ ਮਾਰ ਸੁੱਟੀ ਜਾਂਦਾ ਹੈ। ਗਨ ਭੂਤ ਤੇ ਸਾਜ ਸ਼ਿੰਗਾਲਨ ਗੀਦਨ ਉਸ ਵੇਲੇ ਬਹੁਤ ਸਾਰੇ ਭੂਤ ਪ੍ਰੇਤ ਗਿੱਦੜ ਤੇ ਗਿੱਧਾਂ ਸਰੋਣ ਅਗਾਏ ਜੋਗਣੀਆਂ ਨੇ ਰੱਜ ਰੱਜ ਕੇ ਖੂਨ ਪੀਤਾ ਹੈ। ਖੜਗ ਸਿੰਘ ਕਰ ਖੜਗ ਲੈ ਖੜਗ ਸਿੰਘ ਨੇ ਹੱਥ ਵਿੱਚ ਖੰਡਾ ਲੈ ਕੇ ਰੁਦਰ ਰਸ ਹੈ ਅਨੁਰਾਗ ਰੁਦਰ ਰਸ ਵਿੱਚ ਆ ਗਿਆ ਭਿਅੰਕਰ ਸਰੂਪ ਧਾਰਨ ਕਰ ਲਿਆ। ਡੋਲਤ ਰਨ ਨਿਡਰ ਹੋਏ ਇਸ ਤਰ੍ਹਾਂ ਮੈਦਾਨੇ ਜੰਗ ਚ ਡਾਡਾ ਨਿਡਰ ਹੋ ਕੇ ਦੌੜਿਆ ਫਿਰਦਾ ਵੈਰੀਆਂ ਨੂੰ ਮਾਰਦਾ ਆਪਣੇ ਦੁਸ਼ਮਣਾਂ ਨੂੰ ਖੜਗ ਸਿੰਘ ਖੇਲਤ ਫਾਗ ਮਾਨੋ ਫਾਗ ਖੇਡਦਾ ਹੋਲੀ ਖੇਡਦਾ ਜਿਵੇਂ ਹੋਲੇ ਮਹੱਲੇ ਤੇ ਖੇਡਾਂ ਖੇਡੀਆਂ ਜਾਂਦੀਆਂ ਹਨ ਹੋਲੇ ਦੀਆਂ ਏਦਾਂ ਖੂਨ ਦੀ ਹੋਲੀ ਖੇਡਦਾ ਹੈ। ਕੁੰਕਮ ਮਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹੋਲੀ ਦਾ ਇੱਥੇ ਮਹਾਰਾਜ ਰੂਪਕ ਬੰਨ ਰਹੇ ਹਨ, ਕਹਿੰਦੇ ਜਿਹੜੇ ਤੀਰ ਚੱਲ ਰਹੇ ਹਨ ਮਾਨੋ ਕੇਸਰ ਸੁੱਟਿਆ ਜਾ ਰਿਹਾ ਹੈ। ਗੁਲਾਲ ਕੀ ਸਾਂਗ ਪ੍ਰਹਾਰੀ ਔਰ ਜਿਹੜੀਆਂ ਸਾਂਗਾਂ ਬਰਛੀਆਂ ਲੋਹੇ ਦੀਆਂ ਦੂਰੋਂ ਮਾਰਦੇ ਹਨ ਉਹ ਏਦਾਂ ਜਿਵੇਂ ਗੁਲਾਲ ਦੀ ਮੁੱਠ ਭਰ ਕੇ ਸਿੱਟਦੇ ਹਨ। ਔਰ ਜਿਹੜੀਆਂ ਢਾਲਾਂ ਨੇ ਉਹ ਟਫ ਬਣੀਆਂ ਜਿਵੇਂ ਹੋਲੀ ਵਾਲੇ ਦਿਨ ਟਫ ਮਾਲ ਵਜਾਉਂਦੇ ਹਨ। ਹੱਥ ਨਾਲ ਬੰਦੂਕ ਛੁੱਟੇ ਪਿਚਕਾਰੀ ਔਰ ਪਿਚਕਾਰੀਆਂ ਦੀ ਥਾਂ ਤੇ ਬੰਦੂਕਾਂ ਚੱਲ ਰਹੀਆਂ ਨੇ ਭਰੇ ਭੱਟ ਵੀਰਨ ਕੇ ਔਰ ਦੂਰਮਿਆਂ ਦੇ ਕੱਪੜੇ ਲਾਲ ਰੰਗ ਦੀ ਥਾਂ ਤੇ ਲਹੂ ਨਾਲ ਭਿੱਜੇ ਹਨ। ਉਪਮਾ ਜਨ ਘੋਰ ਕੇ ਕੇਸਰ ਡਾਰੇ ਔਰ ਜਿਹੜੀ ਉਪਮਾ ਦਿੱਤੀ ਜਾ ਰਹੀ ਹੈ ਮਨ ਉੱਤੇ ਕੇਸਰ ਪਾਇਆ ਜਾ ਰਿਹਾ ਹੈ। ਫਾਗ ਕੇ ਵੀਰ ਲੜੈ ਕਹਿੰਦੇ ਇਹ ਫਾਗ ਖੇਡਦੇ ਹਨ ਕਿ ਸੂਰਮੇ ਯੁੱਧ ਕਰ ਰਹੇ ਹਨ। ਲਾਸ਼ੀ ਲੀਏ ਕਰਵਾਰ ਕਟਾਰੀ ਇਹ ਬੜੀਆਂ ਸੁੰਦਰ ਕਟਾਰਾਂ ਤਲਵਾਰਾਂ ਲੈ ਕਰਕੇ ਨਵਲਾ ਸੀ ਲੀਏ ਕਰਵਾਰ ਕਟਾਰੀ ਬਹੁਤ ਸੁੰਦਰ ਤਲਵਾਰਾਂ ਲੈ ਕੇ ਸੂਰਮੇ ਯੋਧੇ ਜੰਗ ਲੜ ਰਹੇ ਹਨ। ਖੜਗ ਸਿੰਘ ਅਤ ਲਰਤ ਹੈ ਰਸ ਰੁਦਰ ਹੈ ਅਨੁਰਾਗ ਕਹਿੰਦੇ ਖੜਗ ਸਿੰਘ ਵੀਰ ਰਸ ਵਿੱਚ ਆਇਆ ਹੋਇਆ ਯੁੱਧ ਕਰ ਰਿਹਾ ਹੈ। ਰਨ ਚੰਚਲਤਾ ਬਹੁ ਕਰਤ ਜਨ ਨਟੂਆ ਬਟ ਭਾਗ ਔਰ ਇਸ ਤਰ੍ਹਾਂ ਯੁੱਧ ਕਰਦਾ ਹੈ ਜਿਵੇਂ ਨਟੂਆ ਨਟ ਧਰਤੀ ਤੇ ਪੈਰ ਨਹੀਂ ਲੱਗਣ ਦਿੰਦਾ, ਇਸ ਤਰ੍ਹਾਂ ਜੋ ਪੈਂਤੜੇ ਪਾਉਂਦਾ ਹੈ ਖੜਗ ਸਿੰਘ। ਸਾਰਥੀ ਆਪਣੇ ਸੋ ਕਹਿ ਕੇ ਆਪਣੇ ਸਾਰਥੀ ਨੂੰ ਰੱਥ ਚਲਾਉਣ ਵਾਲੇ ਨੂੰ ਕਹਿਣ ਲੱਗਾ ਧਵਾਏ ਤਹੀ ਰੱਥ ਯੁੱਧ ਮਚਾਵੇ ਜਿੱਥੇ ਮੇਰਾ ਯੁੱਧ ਦੇ ਵਿੱਚ ਰੱਥ ਲੈ ਚੱਲ ਤੇ ਉੱਥੇ ਲੈ ਗਿਆ। ਸ਼ਸਤਰ ਪ੍ਰਹਾਰਤ ਸੂਰਨ ਪੈ ਔਰ ਸ਼ਸਤਰ ਸੂਰਮਿਆਂ ਦੇ ਮਾਰਦਾ ਹੈ ਹੱਥਨ ਕੋ ਅਰਥਾਵ ਦਿਖਾਵੇ ਔਰ ਆਪਣੇ ਹੱਥਾਂ ਦੇ ਹਾਵ ਭਾਵ ਕਰਕੇ ਦਿਖਾਉਂਦਾ ਹੱਥਾਂ ਨੂੰ ਅਰਥਾਰਥ ਕਰ ਰਿਹਾ ਹੈ। ਦੁੰਦ ਢੋਲ ਮਿਰਦੰਗ ਵਜੈ ਔਰ ਨਗਾਰੇ ਵੱਜ ਰਹੇ ਨੇ ਢੋਲ ਤੇ ਮਿਰਦੰਗ ਵੱਜ ਰਹੇ ਨੇ ਤਲਵਾਰ ਕਟਾਰਨ ਤਾਲ ਵਜਾਵੇ ਤਲਵਾਰਾਂ ਕਟਾਰਾਂ ਦੇ ਤਾਲ ਵੱਜ ਰਹੇ ਨੇ ਮਾਰ ਹੀ ਮਾਰ ਉਚਾਰ ਕਰੇ ਮਾਰ ਲੋ ਕਰਦਾ ਹੈ ਕਰ ਨਿਰਤ ਔ ਗਾਨ ਸੁਣਾਵੇ ਇਸ ਤਰ੍ਹਾਂ ਦੇ ਗਾਣੇ ਗਾ ਰਿਹਾ ਹੈ ਇਸ ਤਰ੍ਹਾਂ ਦਾ ਨਾਚ ਕਰ ਰਿਹਾ ਹੈ। ਦਵਾਈਆ ਮਾਰ ਹੀ ਮਾਰ ਉਲਾ ਅਲਾਪ ਉਚਾਰਤ ਮਾਰ ਲੋ ਦਾ ਅਲਾਪ ਕਰਦਾ ਹੈ ਢੋਲ ਮਿਰਦੰਗ ਅਪਾਰਾ ਬੜੇ ਨਗਾਰੇ ਢੋਲ ਮਿਰਦੰਗ ਵੱਜ
ਰਹੇ ਨੇ ਸਤਰਨ ਕੇ ਸਿਰ ਅਤਰ ਤੜਾਕ ਔਰ ਵੈਰੀਆਂ ਦੇ ਸਿਰ ਦੇ ਉੱਤੇ ਸ਼ਸਤਰ ਅਸਤਰ ਚਲਾਉਂਦਾ ਤੜਾਕ ਤੜਾਕ ਚੱਲਦੇ ਨੇ ਤੇ ਤਾਲਨ ਕੋ ਠਨਕਾਰ ਜਦੋਂ ਇਹ ਸ਼ਸਤਰ ਵੱਜਦੇ ਨੇ ਮਾਨੋ ਤਾਲਾਂ ਦਾ ਠਨਕਾਰ ਹੁੰਦਾ ਹੈ ਜੂਝ ਗਿਰੇ ਧਰ ਰੀਝ ਕੈ ਦੈਤ ਦੇਤ ਹੈ ਔਰ ਕਹਿੰਦੇ ਬੜੇ ਬੜੇ ਸੂਰਮੇ ਜੂਝ ਜੂਝ ਕੇ ਧਰਤੀ ਤੇ ਡਿੱਗਦੇ ਹਨ ਆਨਨ ਦਾਨ ਬਟੇ ਰਿਜਵਾਰ ਕਹਿੰਦੇ ਮਾਨੋ ਸੂਰਮੇ ਰਿਜ ਰਿਜ ਕੇ ਰੀਝ ਰੀਝ ਕੇ ਖੁਸ਼ੀ ਦੇ ਨਾਲ ਆਪਣੇ ਪੁਰਾਣਾ ਦਾ ਦਾਨ ਦਿੰਦੇ ਹਨ ਨਿਰਤ ਕਰੈ ਨਟ ਕੂਪ ਲਰੈ ਭੱਟ ਨਿਰਤ ਕਰੈ ਸੂਰਮੇ ਕਹਿੰਦੇ ਨਿਰਤ ਕਰਦੇ ਹਨ ਨਟ ਦੀ ਤਰ੍ਹਾਂ ਗੁੱਸੇ ਚ ਆ ਕੇ ਜਦੋਂ ਲੜਦੇ ਹਨ ਯੁੱਧ ਦੀ ਥਾਂ ਹੈ ਕਿ ਨਿਰਤ ਦਾ ਅਖਾੜਾ ਹੈ ਸਤਿਗੁਰੂ ਜੀ ਰੂਪਕ ਬੰਨਦੇ ਹਨ ਰਨ ਭੂਮ ਭਈ ਰੰਗ ਭੂਮ ਮਨੋ ਇਹ ਜੰਗ ਦੀ ਰਣ ਭੂਮੀ ਰੰਗ ਭੂਮੀ ਬਣ ਗਈ ਹੈ ਮ੍ਰਿਦੰਗ ਹੀਓ ਨਗਾਰੇ ਉੱਤੇ ਮ੍ਰਿਦੰਗ ਵੱਜ ਰਹੇ ਨੇ ਸਿਰ ਸਤਰਨ ਕੇ ਪਰ ਅਤਰ ਲੱਗਾ ਔਰ ਵੈਰੀਆਂ ਦੇ ਸਿਰਾਂ ਦੇ ਤਲਵਾਰਾਂ ਖੰਡੇ ਸ਼ਸਤਰ ਲੱਗਦੇ ਨੇ ਨਕਾਰ ਤੜਾਕਨ ਤਾਲ ਲਿਓ ਔਰ ਤਾੜ ਤਾੜ ਹੁੰਦੀ ਹੈ ਤੜਾਕੇ ਛੁੱਟਦੇ ਨੇ ਮਨੋ ਤਾਲ ਵੱਜਦੇ ਨੇ ਲਾਗਤ ਝੂਮ ਗਿਰੈ ਮਰ ਕੈ ਇਸ ਤਰ੍ਹਾਂ ਖੰਡੇ ਲੱਗ ਕੇ ਝੂਮ ਝੂਮ ਕੇ ਸ਼ਸਤਰਾਂ ਦੇ ਨਾਲ ਸੂਰਮੇ ਮੈਦਾਨੇ ਜੰਗ ਚ ਡਿੱਗਦੇ ਹਨ ਪ੍ਰਾਨਨ ਮਨ ਦਾਨ ਦਿਓ ਔਰ ਸੂਰਮੇ ਮਨੋ ਆਪਣੇ ਪੁਰਾਣਾ ਦਾ ਦਾਨ ਦੇ ਰਹੇ ਨੇ ਪਰ ਨਿਰਤ ਕਰੈ ਕੇ ਲੜੈ ਨਟ ਜਿਉ ਮਹਾਰਾਜ ਕਹਿੰਦੇ ਸੂਰਮੇ ਨਿਰਤ ਕਰਦੇ ਨੇ ਕੇ ਲੜਦੇ ਨੇ ਜਾਂ ਨਟ ਕਰਦੇ ਨਟ ਦੀ ਤਰ੍ਹਾਂ ਨਿਰਤ ਕਰਦੇ ਨੇ ਮਾਰ ਹੀ ਮਾਰ ਤੋ ਰਾਗ ਕੀ ਮਾਰ ਲੋ ਦਾ ਰਾਗ ਮਾਰੂ ਰਾਗ ਵੱਜ ਰਿਹਾ ਹੈ ਯੁੱਧ ਹਰ ਹੀਰ ਕੈ ਸਭਨ ਕਹਿਓ ਸੁਣਾ ਜਦੋਂ ਸ੍ਰੀ ਮਹਾਰਾਜ ਕ੍ਰਿਸ਼ਨ ਜੀ ਨੇ ਵੇਖਿਆ ਖੜਗ ਸਿੰਘ ਦਾ ਇਤਨਾ ਭਿੰਕਰ ਯੁੱਧ ਤਾਂ ਸਾਰਿਆਂ ਯੋਧਿਆਂ ਨੂੰ ਕਹਿਣ ਲੱਗੇ ਲਲਕਾਰ ਕੇ ਉਹ ਬਟ ਲਾਇਕ ਸੈਨ ਮੈਂ ਲੜੈ ਜੋ ਜਾ ਸੰਗ ਜਾ ਭਗਵਾਨ ਕ੍ਰਿਸ਼ਨ ਜੀ ਕਹਿਣ ਲੱਗੇ ਸਾਡੀ ਫੌਜ ਕੋਈ ਇਹੋ ਜਿਹਾ ਮਾਈ ਦਾ ਲਾਲ ਸੂਰਮਾ ਹੈ ਜਿਹੜਾ ਇਹਦੇ ਨਾਲ ਜਾ ਕੇ ਯੁੱਧ ਕਰੇ ਦਾ ਮੁਕਾਬਲਾ ਕਰੇ ਭਈ ਘਨ ਸਿੰਘ ਘਾਤ ਸਿੰਘ ਦੋ ਯੋਧੇ ਇਹ ਬਚਨ ਮਹਾਰਾਜ ਜੀ ਦੇ ਸੁਣ ਕੇ ਘਨ ਸਿੰਘ ਜਿਹੜਾ ਬੱਦਲ ਦੀ ਤਰ੍ਹਾਂ ਗਰਜਦਾ ਸੀ ਤੇ ਘਾਤ ਜਿਹੜਾ ਵੈਰੀ ਦੇ ਉੱਤੇ ਨਿਸ਼ਾਨਾ ਲਾਉਂਦਾ ਸੀ ਘਾਤ ਮਾਰ ਰਹੇ ਉਹ ਦੋਵੇਂ ਯੋਧੇ ਘਾਤ ਸਿੰਘ ਤੇ ਘਨ ਸਿੰਘ ਜਾਤ ਨਾ ਕਿਸੇ ਸੁਭਟ ਤੇ ਸੋਧੇ ਜਿਹੜੇ ਸੁਭਟ ਕਿਸੇ ਯੋਧੇ ਕੋਲੋਂ ਵੀ ਸੋਧੇ ਨਹੀਂ ਸੀ ਜਾ ਸਕਦੇ ਮਾਰੇ ਨਹੀਂ ਸੀ ਜਾ ਸਕਦੇ ਘਨਸੁਰ ਸਿੰਘ ਘਮੰਡ ਸਿੰਘ ਧਾਏ ਔਰ ਘਨਸੁਰ ਸਿੰਘ ਤੇ ਘਮੰਡ ਸਿੰਘ ਵੀ ਨਾਲ ਚੱਲ ਪਏ ਚਾਰੋ ਕਾਲ ਪਠਾਏ ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਮਾਨੋ ਚਾਰਾਂ ਨੂੰ ਕਾਲ ਨੇ ਭੇਜ ਦਿੱਤਾ ਖੜਗ ਸਿੰਘ ਦੇ ਸਾਹਮਣੇ ਤਿੰਨ ਤੱਕ ਚਹੂਨ ਸਰ ਮਾਰੇ ਉਹਨਾਂ ਚਾਰਾਂ ਨੇ ਖੜਗ ਸਿੰਘ ਦਾ ਨਿਸ਼ਾਨਾ ਲਾ ਕੇ ਚਾਰਾਂ ਨੇ ਤੀਰ ਮਾਰੇ ਨੇ ਚਾਰੋ ਪ੍ਰਾਣ ਬਿਨਾ ਕਰ ਡਾਰੇ ਪਰ ਅੱਗੋਂ ਖੜਗ ਸਿੰਘ ਨੇ ਚਾਰਾਂ ਨੂੰ ਹੀ ਤੀਰਾਂ ਦੇ ਨਾਲ ਪਰੋ ਦਿੱਤਾ ਪ੍ਰਾਣਾਂ ਤੋਂ ਬਿਨਾ ਕਰ ਦਿੱਤਾ ਹੈ ਅਸਵ ਸੂਤ ਸਭ ਘਾਏ ਉਹਨਾਂ ਦੇ ਰੱਥ ਤੇ ਉੱਥਾਂ ਦੇ ਘੋੜੇ ਤੇ ਉਹਨਾਂ ਰੱਥਾਂ ਨੂੰ ਚਲਾਉਣ ਵਾਲੇ ਸਾਰਥੀ ਸਭ ਮਾਰ ਦਿੱਤੇ ਐਨ ਸਹਿਤ ਜਮ ਲੋਕ ਪਠਾਏ ਇਹਨਾਂ ਚਾਰਾਂ ਨੂੰ ਫੌਜ ਸਮੇਤ ਹੀ ਖੜਗ ਸਿੰਘ ਨੇ ਜਮਪੁਰੀ ਭਜਾ ਦਿੱਤਾ ਚਪਲ ਸਿੰਘ ਅਰ ਚਤੁਰ ਸਿੰਘ ਚੰਚਲ ਸ੍ਰੀ ਬਲਵਾਨ ਇਸ ਤੋਂ ਬਾਅਦ ਚਪਲ ਸਿੰਘ ਚਤੁਰ ਸਿੰਘ ਤੇ ਚੰਚਲ ਸਿੰਘ ਬੜੇ ਬਲਵਾਨ ਸਨ ਸ੍ਰੀ ਕਹੀਏ ਬਸ ਰੋਮਣੀ ਬਲਵਾਨ ਸਨ ਚਿਤਰ ਸਿੰਘ ਅਰ ਚੌਪ ਸਿੰਘ ਮਹਾਰਥੀ ਸੁਰ ਗਿਆਨ ਚਿਤਰ ਸਿੰਘ ਤੇ ਚੌਪ ਸਿੰਘ ਬੜੇ ਮਹਾਰਥੀ ਸਨ ਦੇਵ ਗਿਆਨ ਦੇ ਪ੍ਰਕਾਸ਼ ਰੂਪ ਸਨ ਹਾਂਜੀ ਚਤੁਰ ਸਿੰਘ ਅਰ ਮਾਨ ਸਿੰਘ ਚਤੁਰ ਸਿੰਘ ਤੇ ਮਾਨ ਸਿੰਘ ਸਿੰਘ ਬਲਵੰਡ ਔਰ ਸ਼ਤਰੂ ਸਿੰਘ ਬੜੇ ਬਲਵੰਡ ਯੋਧੇ ਸਨ ਔਰ ਬੜੇ ਸੂਰਮੇ ਫੌਜਾਂ ਦੇ ਪਤੀ ਚਮੂਪਤੀ ਸਿੰਘ ਆਦਿਕ ਬਲੀ ਸਨ ਅਖੰਡ ਇਹਨਾਂ ਦਾ ਬੜਾ ਭਾਰੀ ਬਲ ਸੀ ਇਹਨਾਂ ਦੇ ਡੋਲਿਆਂ ਵਿਚ ਅਖੰਡ ਬਲ ਸੀ ਕਰਗੀਧਰ ਮਹਾਰਾਜ ਜੀ ਕਹਿੰਦੇ ਇਹ ਦਸੇ ਜਿਹੜੇ ਸੂਰਮੇ ਸਨ ਜਿਹਨਾਂ ਦੇ ਉੱਪਰ ਨਾਮ ਦੱਸੇ ਗਏ ਨੇ ਗੁੱਸੇ ਚ ਆ ਗਏ ਖੜਗੇਸ਼ ਕੇ ਉੱਪਰ ਧਾਏ ਸ਼ਾਮ ਕਹਿ ਖੜਗੇਸ਼ ਕੇ ਉੱਪਰ ਧਾਏ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਲਿਖਦੇ ਹਨ ਵੀ ਇਹ ਖੜਗ ਸਿੰਘ ਦੇ ਉੱਪਰ ਦਸਾਂ ਨੇ ਹਮਲਾ ਕਰ ਦਿੱਤਾ ਆਵਤ ਹੀ ਬਲ ਕੈ ਧਨ ਲੈ ਔਰ ਆਉਂਦਿਆਂ ਸਾਰ ਹੀ ਧਨ ਸੁਬਾਨ ਲੈ ਕਰਕੇ ਖੰਗਨ ਤੇ ਬਹਬਾਨ ਚਲਾਏ ਔਰ ਤੀਰਾਂ ਪੱਥੇ ਚੋਂ ਤੀਰ ਕੱਢ ਕੱਢ ਕੇ ਚਲਾਣਾ ਕੀਤੇ ਇਹਨਾਂ ਨੇ ਬਾਨ ਹਨੇ ਸੱਤ ਦੋਏ ਅਰ ਗੈ ਸੱਤ ਬਾਜ ਹਨੇ ਸੱਤ ਸੱਤ ਘੋੜੇ ਮਾਰ ਦਿੱਤੇ ਤੇ 200 ਇਹਨਾਂ ਨੇ ਹਾਥੀ ਮਾਰ ਦਿੱਤੇ ਸੱਤ ਵੀਰ ਮਹਾ ਤਬਕਾਏ ਔਰ 710 ਵੀਰ ਜਿਹੜੇ ਵੱਡੇ ਯੋਧੇ ਮਾਰੇ ਗਏ 20 ਰਥੀ ਔ ਮਹਾਰਥ 30 20 ਰਥੀ ਮਾਰ ਦਿੱਤੇ ਤੇ ਮਹਾਰਥੀ 30 ਮਾਰੇ ਗਏ ਯੋਧਨ ਮੈਂ ਜਮ ਲੋਕ ਪਠਾਏ ਯੋਧਨ ਕਹੀਏ ਜੰਗ ਦੇ ਵਿੱਚ
ਮਾਰ ਦਿੱਤੇ ਜਮ ਲੋਕ ਭਜਾ ਦਿੱਤੇ ਪਠਾ ਦਿੱਤੇ ਹਨੇ ਸਤ ਗਏ ਹੈ ਤੁਏ ਸਤ ਹਾਂ ਫੇਰ ਕਹਿੰਦੇ ਦੌੜ ਕਰਕੇ ਸੱਤ ਸੌ ਹਾਥੀ ਤੇ 200 ਘੋੜੇ ਮਾਰੇ ਐਤ ਪਦਾਂਤ ਹਨੇ ਰਨ ਮੈਂ ਔਰ ਪੈਦਲ ਤੁਰਨ ਵਾਲੇ ਬਹੁਤ ਸਾਰੇ ਮਾਰ ਦਿੱਤੇ ਸੋ ਮਹਾਰਥੀ ਔਰ 50 ਹਨੇ ਔਰ 50 ਮਹਾਰਥੀ ਮਾਰ ਦਿੱਤੇ ਸ਼ਾਮ ਕਹੈ ਸੋ ਸਹੀ ਛਿਨ ਮੈਂ ਉਹ ਛਿਨ ਦੇ ਵਿੱਚ ਹੀ ਮਾਰ ਕੱਤੇ ਏਡਾ ਬਲੀ ਸੀ ਖੜਗ ਸਿੰਘ ਦਸ ਹੁਣ ਰਿਪ ਕੀ ਬਹੁ ਸੈਨ ਭੱਜੀ ਔਰ ਦਸਾਂ ਫੌਜ ਰਾਜਿਆਂ ਦੀ ਫੌਜਾਂ ਵੀ ਭੱਜ ਗਈਆਂ ਮੈਦਾਨੇ ਜੰਗ ਚੋਂ ਤੱਕ ਜਿਉ ਮ੍ਰਿਗ ਕੀ ਹਰ ਕੋ ਬਨ ਮੈਂ ਜਿਵੇਂ ਬੱਬਰ ਸ਼ੇਰ ਨੂੰ ਵੇਖ ਕੇ ਹਿਰਨਾਂ ਦੀਆਂ ਡਾਰਾਂ ਭੱਜ ਜਾਂਦੀਆਂ ਨੇ ਜੰਗਲ ਵਿੱਚ ਸੰਗਰ ਮੈਂ ਖੜਗੇਸ ਬਲੀ ਉਸ ਯੁੱਧ ਦੇ ਵਿੱਚ ਖੜਗ ਸਿੰਘ ਬਲੀ ਨੇ ਪੈਰ ਪਿੱਛੇ ਨੀ ਕੀਤਾ ਵੀਰ ਚਾ ਕੇ ਅੱਗੇ ਖਲੋ ਅੜਿਆ ਰਿਹਾ ਖੜਾ ਰਿਹਾ